ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਲਗਾਮ ਲਗਾਉਣ ਲਈ ਲਗਾਈ ਗਈ ਪੰਜਾਬ ਪੁਲਿਸ ਦੇ ਇੱਕ ਏ.ਐਸ.ਆਈ ਨੂੰ ਫਗਵਾੜਾ ਦੇ ਪਿੰਡ ਖਲਵਾੜਾ ਦੇ ਸਰਪੰਚ ਨੇ ਪਿੰਡ ਵਾਸੀਆਂ ਸਮੇਤ ਨਸ਼ਾ ਕਰਦੇ ਨੂੰ ਕਾਬੂ ਕੀਤਾ ਹੈ। ਪਿੰਡ ਵਾਸੀਆਂ ਨੇ ਆਰੋਪੀ ਤੋਂ ਪੰਨੀ ਪੇਪਰ, ਇੱਕ ਚਾਕੂ ਅਤੇ ਇੱਕ ਸ਼ਰਾਬ ਦੀ ਬੋਤਲ ਵੀ ਬਰਾਮਦ ਕੀਤੀ ਹੈ। ਫਗਵਾੜਾ ਦੇ ਪਿੰਡ ਖਲਵਾੜਾ ਵਿਖੇ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਪਿੰਡ ਖਲਵਾੜਾ ਦੇ ਮੌਜੂਦਾ ਸਰਪੰਚ ਜਗਜੀਵਨ ਲਾਲ ਅਤੇ ਪਿੰਡ ਦੇ ਲੋਕਾਂ ਨੇ ਇੱਕ ਪੁਲਿਸ ਮੁਲਾਜ਼ਮ ਤੇ ਪਿੰਡ ਵਿੱਚ ਨਸ਼ਾ ਕਰਨ ਦੇ ਦੋਸ਼ ਲਗਾਏ। ਮੁਲਾਜ਼ਮ ਦੀ ਪਹਿਚਾਣ ਏ.ਐਸ.ਆਈ ਕਰਮਜੀਤ ਸਿੰਘ ਥਾਣਾ ਸਦਰ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸੇ ਗੱਡੀ ਵਿੱਚੋਂ ਪੰਨੀ ਪੇਪਰ, ਇੱਕ ਚਾਕੂ ਅਤੇ ਇੱਕ ਸ਼ਰਾਬ ਦੀ ਬੋਤਲ ਲੋਕਾਂ ਨੇ ਬਰਾਮਦ ਕੀਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦ ਪਿੰਡ ਦੇ ਲੋਕ ਏ.ਐਸ.ਆਈ ਨਾਲ ਗੱਲਬਾਤ ਕਰਨ ਲੱਗੇ ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਨ ਲੱਗਾ ਸੀ ਅਤੇ ਪਿੰਡ ਵਾਸੀਆਂ ਨੇ ਉਸ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਪੁਲਿਸ ਦੀ ਮਦਦ ਨਾਲ ਉਸ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਮੁਲਾਜ਼ੇ ਲਈ ਲਿਆਂਦਾ, ਜਿੱਥੇ ਮੌਕੇ ਤੇ ਥਾਣਾ ਸਦਰ ਅਤੇ ਥਾਣਾ ਸਿਟੀ ਦੇ ਐਸ.ਐਚ.ਓ ਪੁਲਿਸ ਪਾਰਟੀ ਸਮੇਤ ਪਹੁੰਚੇ। ਜਦੋਂ ਇਸ ਸੰਬੰਧੀ ਮੌਜੂਦਾ ਸਰਪੰਚ ਜੀਵਨ ਲਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਮੁਲਾਜ਼ਮ ਸਾਡੇ ਪਿੰਡ ਵਿੱਚ ਆ ਕੇ ਨਸ਼ੇ ਵਾਲਿਆਂ ਨੌਜਵਾਨਾਂ ਨਾਲ ਨਸ਼ੇ ਕਰਦਾ ਹੈ ਅਤੇ ਵੇਚਦਾ ਹੈ। ਚਾਕੂ ਸੀ ਇੱਕ ਗੱਡੀ ਜਾਂਦੀ। ਅੱਛਾ ਜੀ। ਕਾ ਫੜਿਆ? ਅੱਛਾ। ਗੱਡੀ ਕਿਹੜੀ ਸੀ ਤੁਹਾਨੂੰ? ਮੇਰਾ ਨਾਲ ਬੈਗਨਾਰ ਸੀ। ਸੈਂਟਰੋ ਜਾਂ ਬੈਗਨਾਰ ਤੇ ਕਿਹੜੀ ਜਗ੍ਹਾ ਫੜਿਆ? ਖਲਵਾੜਾ ਕਲੋਨੀ। ਖਲਵਾੜਾ ਕਲੋਨੀ। ਕੀ ਕੀ ਸੀ ਇਹਦੇ ਕੋਲ? ਇੱਕ ਆ ਫੜਿਆ ਜੀ ਰੈਪਰ ਇਹਦੇ ਕੋਲ, ਗੋਲੀਆਂ ਸੀਗੀਆਂ ਇਹਦੇ ਕੋਲ, ਇੱਕ ਵੱਡਾ ਚਾਕੂ, ਚਿੱਟਿਆਂ ਦੇ ਨਾਂ ਦੋ ਤਿੰਨ ਵਾਰੀ, ਦੋ ਤਿੰਨ ਪਰਚੇ ਆ, ਜਮਾਨਤਾਂ ਜਮੂਨਤਾਂ ਦੇ ਬੰਦੇ ਆ ਬਾਹਰ ਆ। ਉਹ ਬੰਦਾ ਇਹਦੇ ਨਾਲ ਫਰੰਟ ਸੀਟ ਤੇ ਬੈਠਾ ਹੋਇਆ। ਇਹ ਤੁਸੀਂ ਨਗਾਲੇ ਜੋਸ ਵੀ ਕਰਦੇ ਵਿੱਚ, ਮਤਲਬ ਜਦੋਂ ਇਸ ਸੰਬੰਧੀ ਐਸਐਚਓ ਸਦਰਮਨ ਮੋਹਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਰਮਜੀਤ ਸਿੰਘ ਦਾ ਸਿਵਲ ਹਸਪਤਾਲ ਫਗਵਾੜਾ ਵਿਖੇ ਮੈਡੀਕਲ ਕਰਵਾਇਆ ਗਿਆ ਹੈ ਅਤੇ ਜੋ ਵੀ ਰਿਪੋਰਟ ਆਵੇਗੀ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਉਹ ਤਾਂ ਇਹਨਾਂ ਨੇ ਦਿੱਤੀ ਹੈ ਜੀ, ਵੈਰੀਫਾਈ ਕਰ ਲਾਂਗੇ, ਜਿਸ ਤਰ੍ਹਾਂ ਕਿ ਇਹਦਾ ਡੋਪ ਟੈਸਟ ਵਗੈਰਾ ਕਰਾ ਲਾਂਗੇ, ਜੋ ਕਾਰਵਾਈ ਹੋਵੇ। ਇੱਕ ਕੋਈ ਚੱਕ ਕਰਾਉਣਾ ਪੈਣਾ ਕਿ ਚੱਕ ਵੀ ਮਿਲਿਆ ਵਿੱਚ ਚੱਕ ਤੋਂ ਸ਼ਰਾਬ ਗੱਡੀ ਆ, ਹੋ ਸਕਦਾ ਕਿਸੇ ਤੋਂ ਰਿਕਵਰ ਹੋਇਆ ਹੋਵੇ ਜਾਂ ਘਰ ਦਾ ਸਮਾਨ। ਤੇ ਕੀ ਜਿਹੜਾ ਆਪਣਾ ਜਿਹੜਾ ਰਿਕਵਰ ਸਮਾਨ ਹੈ ਆਪਾਂ ਆਪਣੇ ਘਰ ਲਿਆ ਸਕਦੇ? ਜਿਹੜਾ ਰਿਕਵਰ ਤੁਹਾਡੇ ਕਹਿਣ ਮੁਤਾਬਕ ਚਾਕੂ ਜਿਹੜਾ ਰਿਕਵਰ ਹੋਇਆ ਹੋਵੇ ਸਮਾਨ ਥਾਣੇ 'ਚ ਜਮ੍ਹਾਂ ਹੀ ਹੋਣਾ, ਅਤੇ ਉਹ ਡਿਊਟੀ ਤੱਕ ਕਿਤੋਂ ਲਿਆ ਜਾ ਸਕਦਾ ਜਾਂ ਬਾਹਰੋਂ ਲਿਆ ਹੋਵੇ ਕੁਛ, ਅਤੇ ਘਰ ਦਾ ਸਮਾਨ ਹੋਵੇ ਖਰੀਦਿਆ ਹੋਵੇ ਚਾਕੂ ਲਈ? ਮੈਨੂੰ, ਮੈਂ ਦੇਖਿਆ ਨਹੀਂ ਜੀ ਚਾਕੂ, ਤੁਸੀਂ ਕਹਿ ਰਹੇ ਕਿੱਥੇ ਸੀ ਇਹ ਮੁਲਾਜ਼ਮ, ਕੀ ਨਾਮ ਇਹਨਾਂ ਦਾ ਪੂਰਾ? ਨਾਮ ਕਰਮਜੀਤ ਸਿੰਘ ਆ, ਨਾਕੇ 'ਤੇ ਡਿਊਟੀ ਸੀ ਇਹਦੀ 9 ਵਜੇ ਤੱਕ। ਅੱਛਾ, ਕਿਹੜੇ ਥਾਣੇ 'ਤੇ ਤਣਾਅ ਪਿਆ ਜੀ? ਸਦਰ ਥਾਣੇ। ਅਤੇ ਜਿਸ ਤਰ੍ਹਾਂ ਡਿਊਟੀ ਖਤਮ ਕਰਨ ਬਾਅਦ ਕੀ ਇਹ ਥਾਣੇ ਹਾਜ਼ਰੀ ਲਾ ਕੇ ਗਿਆ ਵਾਪਸੀ ਕਿ ਸਿੱਧੇ ਘਰ ਨੂੰ ਚੱਲ ਗਿਆ? ਡਿਊਟੀ ਖਤਮ ਹੋਣ ਤੋਂ ਬਾਅਦ ਥਾਣੇ ਹਾਜ਼ਰੀ ਲਾਉਣੀ ਜ਼ਰੂਰੀ ਨਹੀਂ, ਉਹਦਾ ਨਾਕਾ ਖਤਮ ਹੋ ਗਿਆ ਸੀ, ਅਤੇ ਸਿੱਧੇ ਘਰ ਜਾ ਸਕਦਾ? ਕੁਆਟਰ 'ਚ ਜਾਣਾ। ਅਤੇ ਸਰ ਸਿਵਲ ਵਰਦੀ ਵਿੱਚ ਪਾਈ ਹੈ ਜੀ ਉਹਨਾਂ ਨੇ, ਨਾਕਾ ਕਿਹੜਾ ਸੀਗਾ? ਸਿਵਲ ਵਰਦੀ ਖਤਮ ਹੋ ਗਿਆ ਜੀ, ਨਾਕਾ ਜਿੰਨੀ ਦੇਰ ਨਾਕਾ ਸੀਗਾ 9 ਵਜੇ ਤੱਕ ਮੈਂ ਚੈੱਕ ਕੀਤਾ, ਉਦੋਂ ਨਾਕੇ 'ਤੇ ਸੀਗਾ, ਯੂਨੀਫਾਰਮ 'ਚ ਸੀ, ਚਲਾਨ ਕੱਟਿਆ ਪਿੰਡ ਵਾਲੇ। ਉਸ ਤੋਂ ਬਾਅਦ ਉਹ ਸਿਵਲ ਕਰ ਸਕਦਾ, ਜਾ ਸਕਦਾ ਆਪਣੇ ਕੁਆਟਰ। ਪਿੰਡ ਵਾਲਿਆਂ ਨੇ ਵੱਡਾ ਆਰੋਪ ਲਗਾ ਰਹੇ ਆ, ਇੱਕ ਆਮ ਪੁਲਿਸ ਦੇਖਦੀ ਹੈ ਕਿ ਇੱਕ ਪੰਨੀ ਵਾਲਾ ਕੋਈ ਵੀ ਵਿਅਕਤੀ ਫੜਿਆ ਹੋਵੇ ਉਹਨੂੰ ਤਤਕਾਲ ਹਿਰਾਸਤ 'ਚ ਲੈ ਕੇ ਉਹਦੀ ਤਹਿਕੀਕਾਤ ਹੁੰਦੀ ਹੈ। ਪੰਨੀ ਫੜਨ ਨਾਲ ਇਹ ਪੁਸ਼ਟੀ ਨਹੀਂ ਹੋ ਜਾਂਦੀ ਕਿ ਕੋਈ ਬੰਦਾ ਡਰੱਗਸ ਲੈਂਦਾ, ਜਿੰਨੀ ਦੇਰ ਤੱਕ ਉਹਦਾ ਡੋਪ ਟੈਸਟ ਹੋ ਕੇ ਕਲੀਅਰ ਨਹੀਂ ਹੋ ਜਾਂਦਾ ਪੰਨੀ ਫੜਨ ਨਾਲ। ਜਿੰਨੀ ਪੰਨੀ ਰੱਖਣ ਨਾਲ ਕੋਈ ਪੰਨੀ ਰੱਖਣ ਨਾਲ ਆਮ ਰੱਖ ਸਕਦਾ ਹੁਣ ਹੁਣ ਕੀ ਮੈਡੀਕਲ ਵਗੈਰਾ ਤਾਂ ਹੋਇਆ ਹੀ। ਇੱਕ ਫਾਇਲ ਪੇਪਰ ਆ, ਰੋਟੀਆਂ ਰੈਪ ਕਰਨ ਲਈ ਵੀ ਮਿਲਦਾ, ਜਿਸ ਤਰ੍ਹਾਂ ਉਹ ਤੋੜ ਮੋੜ ਕੇ ਰੱਖਿਆ ਗਿਆ ਸੀ, ਰੋਟੀ ਰੈਪ ਲੱਗਦਾ ਸੀ ਤੁਹਾਨੂੰ? ਹੋ ਸਕਦਾ ਹੋਵੇ, ਮੈਂ ਕੋਈ ਪੁਸ਼ਟੀ ਨਹੀਂ ਕਰ ਸਕਦਾ। ਮੈਡੀਕਲ ਨੂੰ ਕੀ ਕਾਰਵਾਈ ਕੀਤੀ? ਕੀ ਕਾਰਵਾਈ ਕਰ ਰਹੇ ਆ? ਉਹਦਾ ਮੁਲਾਜ਼ਾ ਕਰਾ ਦਿੱਤਾ ਹੈ ਜੀ, ਜੋ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਕਾਰਵਾਈ। ਪਿੰਡ ਵਾਲਾ ਕਹਿਣਾ ਵੀ ਜਿਹੜੇ ਉਹਨਾਂ ਜਦੋਂ ਬੈਠੇ ਸੀਗੇ ਨਾਲ, ਉਹ ਜਿਹੜੇ ਉਹ ਸਮਗਲਰ ਟਾਈਪ ਦੇ ਬੰਦੇ ਆ। ਇਹ ਵੈਰੀਫਾਈ ਕਰਾਂਗੇ ਜੀ, ਮੈਂ ਮੌਕੇ 'ਤੇ ਹੁਣ ਜਾ ਕੇ ਨਹੀਂ ਦੇਖਿਆ, ਇਹਨਾਂ ਦਾ ਕਹਿਣਾ ਆ, ਵੈਰੀਫਾਈ ਕਰਕੇ ਜੋ ਹੋਊ ਉਹਦੇ ਅਕੋਰਡਿੰਗ ਕਾਰਵਾਈ। ਅਤੇ ਸਰ ਗੱਡੀ ਚੈੱਕ ਕਰ ਲਈ ਇਹਨਾਂ ਦੀ? ਗੱਡੀ ਚੈੱਕ ਹੈ ਜੀ। ਸ਼ਰਾਬ ਦੀ ਬੋਤਲ ਪਾਈ ਗਈ ਉਹਦੇ ਵਿੱਚ ਜੀ? ਮੈਂ ਦੇਖੀ ਨਹੀਂ ਜੀ ਸ਼ਰਾਬ ਦੀ ਬੋਤਲ ਕੋਈ ਵੀ।
ਬਾਕੀ ਮਲਾਜਾ ਹੋ ਗਿਆ ਦੇਖੋ ਤੁਸੀਂ ਕਹਿ ਰਹੇ ਹੋ ਗੱਡੀ ਮੈਂ ਚੈੱਕ ਮੈਂ ਚੈੱਕ ਨਹੀਂ ਕੀਤੀ ਜੀ ਥਾਣੇਦਾਰ ਨੇ ਚੈੱਕ ਕੀਤੀ ਹੋਊਗੀ ਗੱਡੀ ਇੱਥੇ ਹੀ ਆ ਚੈੱਕ ਕਰ ਲਈ ਉਹਨੇ ਕੁਛ ਨਹੀਂ ਹੈਗਾ ਉਹਦੇ ਵਿੱਚ ਕੋਈ ਸਮਾਨ ਬਰਾਮਦ ਨਹੀਂ ਹੋਇਆ ਉਹਦੇ 'ਚ ਕੁਛ ਨਹੀਂ ਹੁਣ ਨਿਕਲਿਆ ਜੀ ਇਹਨਾਂ ਦੇ ਕਹਿਣ ਦੇ ਅਕੋਰਡਿੰਗ ਹੋ ਸਕਦਾ ਉੱਥੇ ਸ਼ਰਾਬ ਦੀ ਬੋਤਲ ਹੋਵੇ ਡਿਊਟੀ ਖਤਮ ਕਰਨ ਤੋਂ ਬਾਅਦ ਪੀਂਦਾ ਹੋਵੇ ਹੋ ਸਕਦਾ ਫਗਵਾੜਾ ਤੋਂ ਮਨੂ ਚਾਵਲਾ ਦੀ ਰਿਪੋਰਟ ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ ਹੁਣ ਵਧੀਆ HD ਕੁਆਲਿਟੀ ਦੇ ਦੇਸ਼ ਵਿਦੇਸ਼ ਬ੍ਰੌਡਕਾਸਟਿੰਗ ਲਈ ਲਾਈਵ ਬ੍ਰੌਡਕਾਸਟ ਲਈ ਅੱਜ ਹੀ ਕਾਲ ਕਰੋ ਹਰਦੀਪ ਸਿੰਘ ਧੱਗੜ ਨੂੰ 99154123251